ਬੀਅਰ ਦੀਆਂ ਬੋਤਲਾਂ ਦੇ ਨਾਲ ਭਰਿਆ ਹੋਇਆ ਬੋਰਾ ਲੈ ਕੇ ਆਇਆ ਇਹ ਨੌਜਵਾਨ ਨਗਰ ਕੌਂਸਲ ਪ੍ਰਧਾਨ ਤੇ ਕਰਤਾ ਕੱਚ ਹੀ ਕੱਚ। ਸੀਸੀਟੀਵੀ ਨਾ ਹੁੰਦਾ ਤਾਂ ਪ੍ਰਧਾਨ ਨੂੰ ਪਤਾ ਹੀ ਨਹੀਂ ਚੱਲਣਾ ਸੀ ਕਿ ਕੌਣ ਕਰ ਗਿਆ ਐਡਾ ਵੱਡਾ ਕਾਂਡ। ਤਾਂ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਨੀ ਦੇ ਘਰ ਤੜਕਸਾਰ ਹਮਲਾ ਹੋਇਆ ਏ। ਇਹ ਹਮਲਾ ਉਦੋਂ ਹੋਇਆ ਜਦ ਪੂਰਾ ਪਰਿਵਾਰ ਘੋੜੇ ਵੇਚ ਕੇ ਸੋ ਰਿਹਾ ਸੀ। ਕਿਸੇ ਨੂੰ ਪਤਾ ਨਹੀਂ ਸੀ ਕਿ ਉਹਨਾਂ ਦੇ ਘਰ 'ਤੇ ਹਮਲਾ ਹੋਣ ਵਾਲਾ ਏ। ਹਾਲਾਂਕਿ ਹਮਲਾ ਕਰਨ ਵਾਲਾ ਕੌਣ ਸੀ, ਕਿਸ ਕਾਰਨ ਉਸਨੇ ਹਮਲਾ ਕੀਤਾ, ਇਹ ਤਾਂ ਹਾਲੇ ਸਾਹਮਣੇ ਨਹੀਂ ਆਇਆ। ਪਰ ਸੀਸੀਟੀਵੀ ਤਸਵੀਰਾਂ ਦੇ ਵਿੱਚ ਉਸਦੀ ਮੋਟਰਸਾਈਕਲ ਦਾ ਨੰਬਰ ਅਤੇ ਉਹ ਸ਼ਖਸ ਜ਼ਰੂਰ ਆ ਗਿਆ ਏ। ਦੇਖੋ ਕਿਵੇਂ ਬੋਰਾ ਭਰ ਕੇ ਬੀਅਰ ਦੀਆਂ ਬੋਤਲਾਂ ਲੈ ਕੇ ਆਇਆ ਅਤੇ ਸਿੱਧਾ ਪ੍ਰਧਾਨ ਦੇ ਘਰ 'ਤੇ ਇੱਕ ਇੱਕ ਕਰਕੇ ਬੋਤਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਅਤੇ ਬਾਅਦ ਦੇ ਵਿੱਚ ਬੋਰੇ ਨੂੰ ਉੱਥੇ ਹੀ ਛੱਡ ਕੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਇਹ ਹਮਲਾਵਰ। ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਨੰਗਲ ਸ਼ਹਿਰ ਦੇ ਵਾਰਡ ਨੰਬਰ 2 ਦੇ MC ਅਤੇ ਮੌਜੂਦਾ ਨੰਗਲ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਨੀ ਦੇ ਘਰ 'ਤੇ ਇੱਕ ਨੌਜਵਾਨ ਦੇ ਵੱਲੋਂ ਕੱਚ ਦੀਆਂ ਬੋਤਲਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਇਹ ਘਟਨਾ ਅੱਜ ਸਵੇਰੇ ਦੀ ਦੱਸੀ ਜਾ ਰਹੀ ਹੈ, ਜਦੋਂ ਪੂਰਾ ਪਰਿਵਾਰ ਘਰ ਵਿੱਚ ਮੌਜੂਦ ਸੀ ਅਤੇ ਕੱਚ ਦੀਆਂ ਬੋਤਲਾਂ ਘਰ ਦੇ ਮੇਨ ਗੇਟ 'ਤੇ ਘਰ ਦੀਆਂ ਦੀਵਾਰਾਂ ਦੇ ਨਾਲ ਜਾਂ ਟਕਰਾਈਆਂ, ਜਿਹੜਾ ਕਿ ਆਵਾਜ਼ ਆਈ, ਜਿਸ ਕਰਕੇ ਪਰਿਵਾਰ ਜਾਗ ਉੱਠਿਆ ਅਤੇ ਅਪਸ਼ਬਦ ਬੋਲ ਕੇ ਗਾਲਾਂ ਕੱਢਦਾ ਹੋਇਆ ਇਹ ਨੌਜਵਾਨ ਫਰਾਰ ਹੋ ਗਿਆ। ਦੇਖੋ ਕਿਵੇਂ ਇਸਨੇ ਪਰਿਵਾਰ 'ਤੇ, ਸੁੱਤੇ ਪਏ ਪਰਿਵਾਰ 'ਤੇ ਕੱਚ ਦੀਆਂ ਬੋਤਲਾਂ ਦੇ ਨਾਲ ਹਮਲਾ ਕੀਤਾ। ਇਸ ਮੌਕੇ DSP ਦਾ ਕੀ ਕਹਿਣਾ ਹੈ, ਪੁਲਿਸ ਦੇ ਹੋਰ ਅਧਿਕਾਰੀਆਂ ਦਾ ਕੀ ਕਹਿਣਾ, ਜਾਣਦੇ ਹਾਂ। ਮੈਂ ਅੰਦਰ ਆਪਣੇ ਬੈੱਡਰੂਮ ਦੇ ਵਿੱਚ ਸੋ ਰਿਹਾ ਸੀਗਾ ਅਤੇ ਅਚਾਨਕ ਹੀ ਮੇਰੀ ਛੋਟੀ ਭਰਜਾਈ ਉੱਠ ਕੇ ਬਾਹਰ ਆਈ ਅਤੇ ਇੱਕ ਰਿੱਕੀ ਨਾਂ ਦਾ ਜਿਹੜਾ ਲੜਕਾ ਸੀਗਾ ਉਹ ਬਾਹਰ ਬੋਤਲਾਂ ਘਰ ਦੇ ਵਿੱਚ ਖਾਲੀ ਬੋਤਲਾਂ ਮਾਰ ਰਿਹਾ ਸੀਗਾ ਔਰ ਉਹ ਉੱਚੀ ਉੱਚੀ ਬੋਲ ਰਿਹਾ ਸੀਗਾ ਵੀ ਬਾਹਰ ਨਿਕਲੋ ਅਸੀਂ ਤੁਹਾਨੂੰ ਮਾਰ ਦੇਣਾ। ਮੇਰਾ ਨਾਂ ਲੈ ਕੇ ਔਰ ਮੇਰੇ ਛੋਟੇ ਬ੍ਰਦਰ ਦਾ ਨਾਂ ਲੈ ਕੇ ਇਹ ਗੱਲ ਕਰ ਰਿਹਾ ਸੀਗਾ ਵੀ ਬਾਹਰ ਨਿਕਲੋ ਮੈਂ ਤੁਹਾਨੂੰ ਮਾਰ ਦੇਣਾ। ਜਦੋਂ ਮੇਰੇ ਬ੍ਰਦਰ ਔਰ ਮੇਰੇ ਜਿਹੜਾ ਹੈਗਾ ਭਤੀਜਾ ਮੇਰਾ ਉੱਪਰ ਸੁਣਦਾ ਮੇਰਾ ਬੇਟਾ ਉਹਨੇ ਦੇਖਿਆ ਤਾਂ ਉਹਨੇ ਦੇਖਿਆ ਅਤੇ ਵੀ ਰਿੱਕੀ ਹੈ, ਉਹਨੇ ਆਪਣੇ ਚਾਚਾ ਜੀ ਨੂੰ ਆਵਾਜ਼ ਮਾਰੀ ਵੀ ਚਾਚਾ ਜੀ ਬਾਹਰ ਰਿੱਕੀ ਹੈ ਹਮਲਾ ਕਰਿਆ ਕਰਦਾ। ਜਦ ਉਹਨੂੰ ਆਵਾਜ਼ ਸੁਣੀ ਉਸੇ ਵੇਲੇ ਉਹ ਬੰਦਾ ਜਿਹੜਾ ਹੈਗਾ ਮੋਟਰਸਾਈਕਲ 'ਤੇ ਭੱਜ ਗਿਆ ਅਤੇ ਭੱਜਣ ਦੇ ਨਾਲ ਹੀ ਅਸੀਂ ਸਾਰੇ ਜਣੇ ਜਦੋਂ ਬਾਹਰ ਆਏ ਹਾਂ ਅਸੀਂ ਇਸੇ ਤਰ੍ਹਾਂ ਸੀਗੇ ਜਿਸ ਤਰ੍ਹਾਂ ਸੁੱਤੇ ਪਏ ਸੀਗੇ ਉੱਠੇ ਹੈ ਅਤੇ ਉਸੇ ਵੇਲੇ ਅਸੀਂ ਕੱਪੜੇ ਕੁਪੜੇ ਪਾ ਕੇ ਮੇਰਾ ਬ੍ਰਦਰ ਨਾਲ ਗਿਆ ਅਤੇ ਉਹ ਹਿਮਾਚਲ ਦੇ ਵਿੱਚ ਪਤਾ ਲੱਗਿਆ ਵੀ ਇਹ ਨਹਿਲ ਹੈ ਉਹ ਵੜ ਗਿਆ ਜਾ ਕੇ ਅਤੇ ਅਸੀਂ ਉਸੇ ਵੇਲੇ ਮੈਂ DSP ਸਾਹਿਬ ਨੂੰ ਇਸ ਘਟਨਾ ਬਾਰੇ ਦੱਸਿਆ। ਮੌਕੇ 'ਤੇ ਜਿਹੜਾ ਹੈਗਾ SHO ਸਾਹਿਬ ਅਤੇ ਉਹਨਾਂ ਦੀ ਟੀਮ ਸਾਰੀ ਆ ਗਈ ਸੀਗੀ, ਉਹਨਾਂ ਨੇ CCTV ਦੀਆਂ ਕੈਮਰੇ ਦੀਆਂ ਫੋਟੋਜ਼ ਵੀ ਦੇਖੀਆਂ ਹੈਗੀਆਂ ਅਤੇ ਹੁਣ ਮੈਨੂੰ ਜਿਹੜਾ ਪਤਾ ਲੱਗਿਆ ਹੈ ਵੀ ਸ਼ਾਇਦ ਉਹਦਾ ਮੋਟਰਸਾਈਕਲ SHO ਸਾਹਿਬ ਨੇ ਆਪਣੇ ਕਬਜ਼ੇ 'ਚ ਵੀ ਕਰ ਲਿਆ। ਮੇਰੀ ਕੋਈ ਜਿਹੜਾ ਹੈਗਾ ਕਿਸੇ ਨਾਲ ਰੰਜਿਸ਼ ਤਾਂ ਹੈ ਨਹੀਂ, ਮੈਂ ਸ਼ਹਿਰ 'ਚ ਹਮੇਸ਼ਾ ਹੀ ਪਿਆਰ ਕਮਾਇਆ ਹੈ, ਮੈਨੂੰ ਇਸ ਬਾਰੇ ਕੋਈ ਨਹੀਂ ਸਮਝ ਪਈ ਕਿ ਕਿਉਂ ਕੀਤਾ ਉਹਨੇ। ਨਹੀਂ ਜਾਨੀ ਮਾਨੀ ਨੁਕਸਾਨ ਕੋਈ ਨਹੀਂ, ਬਚਾ ਹੋ ਗਿਆ। ਮੈਂ ਸਵੇਰੇ, ਮੇਰਾ ਨਾਮ ਅੰਕੁਸ਼ ਹੈ, ਮੈਂ ਸਵੇਰੇ 6 ਵਜੇ ਉੱਠਿਆ, ਮੈਂ ਕਿਸੇ ਦੇ ਘਰ ਜਾਣਾ ਸੀ ਸਵੇਰੇ ਜਿੰਮ ਜਾਂਦਾ, ਉੱਠ ਕੇ ਮੈਂ ਕਿਸੇ ਨੂੰ ਅੰਬ ਦੀਆਂ ਪੱਤੀਆਂ ਦੇ ਕੇ ਆਇਆ ਅਤੇ ਉੱਪਰ ਚੜਿਆ ਆਪਣੇ ਕੋਠੇ 'ਤੇ, ਬੈੱਡ 'ਤੇ ਲੇਟਿਆ ਸੀ। ਅਚਾਨਕ ਆਵਾਜ਼ ਆਈ ਬਾਹਰੋਂ ਸ਼ੀਸ਼ੇ ਸ਼ੂਸ਼ੇ ਟੁੱਟਣ ਦੀ, ਬੜੀ ਜ਼ੋਰ 'ਤੇ ਆਵਾਜ਼, ਗਾਲਾਂ ਕੱਢ ਰਿਹਾ ਸੀ ਮੁੰਡਾ। ਬਾਹਰ ਆ ਕੇ ਦੇਖਿਆ ਅਤੇ ਰਿੱਕੀ ਨਾਮ ਦਾ ਮੁੰਡਾ ਸਾਡੇ ਮੁਹੱਲੇ 'ਚ ਰਹਿੰਦਾ, ਨਸ਼ੇੜੀ ਹੈ, ਇਹਨੇ ਪਹਿਲੇ ਵੀ ਸਾਡੇ ਨਾਲ ਕੋਈ ਧੋਖਾ ਧੋਖਾ ਕੀਤਾ ਹੈ। ਅਸੀਂ ਏਜੰਸੀਆਂ ਲੈ ਗਏ ਸੀਗਾ ਜੂਸ ਦੀਆਂ, ਉਹਦੇ ਵਿੱਚ ਵੀ ਸਾਡਾ 60-70 ਹਜ਼ਾਰ ਰੁਪਇਆ ਖਾ ਗਿਆ ਇਹ, ਅਤੇ ਆ ਕੇ ਸ਼ੀਸ਼ੇ ਸ਼ੂਸ਼ੇ ਤੋੜ ਰਹੇ ਸੀਗਾ, ਬੋਤਲਾਂ ਮਾਰ ਰਿਹਾ ਸੀਗਾ। ਜਾਨੂੰ ਮੈਂ ਬਾਹਰ ਨਿਕਲਿਆ, ਉੱਪਰ ਨੂੰ ਮੇਰੇ ਉੱਪਰ ਨੂੰ ਵੀ ਇਹਨੇ ਬੋਤਲ ਮਾਰੀ ਅਤੇ ਕਹਿੰਦਾ ਆ ਜਾ ਭੈਣ ਚੋ ਤੈਨੂੰ ਦੱਸਦਾ ਮੈਂ, ਗਾਲ ਕੱਢ ਕੇ, ਅਤੇ ਤੇਰੇ ਚਾਚੇ ਨੂੰ ਮੈਂ ਦੱਸਦਾ, ਕਹਿੰਦਾ ਬਾਹਰ ਆ, ਉਹਨੂੰ ਤਾਂ ਮੈਂ ਜਾਣ ਤੋਂ ਮਾਰ ਦੇਣਾ। ਜਿੱਦਾਂ ਹੀ ਮੈਂ ਕਿਹਾ ਮੈਂ ਆ ਗਿਆ,
ਜਿੱਦਾਂ ਹੀ ਮੈਂ ਆਇਆ ਤੇ ਨਾਲ ਹੀ ਉਹ ਮੋਟਰਸਾਈਕਲ ਲੈ ਕੇ ਨਿਕਲ ਗਿਆ ਫਟਾਫਟ। ਤੇ ਉਹ ਆਪਾਂ ਪਿੱਛਾ ਵੀ ਉਹਦਾ ਕੀਤਾ, ਲਿੰਡੇ ਤੱਕ ਅਸੀਂ ਗਏ, ਉੱਥੇ ਤੱਕ ਸਾਨੂੰ ਪਤਾ ਚੱਲਿਆ, ਲੋਕਾਂ ਨੇ ਦੱਸਿਆ ਕਿ ਹਾਂ ਬੜੀ ਤੇਜ਼ ਇੱਧਰ ਉੱਧਰ ਦੇਖ ਦੇਖ ਕੇ ਉਹ ਨਸ਼ਾ ਕੀਤਾ ਹੋਇਆ ਸੀ ਉਹਨੇ, ਬੜੀ ਤੇਜ਼ ਜਾ ਰਿਹਾ ਸੀਗਾ ਮੁੰਡਾ, ਬਹੁਤ ਤੇਜ਼ ਸਪੀਡ ਤੇ ਸਪਲੈਂਡਰ ਤੇ ਗਿਆ। ਉਹ ਬਸ ਸਾਨੂੰ 10 ਮਿੰਟ ਦਾ ਫਰਕ ਪਿਆ, ਹੁਣ ਕਿਸੇ ਦੇ ਘਰ ਉੱਥੇ ਰੁਕਿਆ ਤੇ ਉਸ ਤੋਂ ਬਾਅਦ ਉੱਧਰ ਨਹੀਂ ਅਸੀਂ ਦੇਖਿਆ, ਬਸ ਅਸੀਂ ਵਾਪਸ ਆ ਗਏ ਤੇ ਸਾਨੂੰ ਪਤਾ ਨਹੀਂ ਲੱਗਿਆ। ਹਾਂਜੀ ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਤੇ ਪੁਲਿਸ ਮੌਕੇ ਤੇ ਆਈ, SHO ਸਾਹਿਬ ਆਏ ਆ ਤੇ ਉਹ ਸਾਡੇ ਨਾਲ ਗਏ ਉੱਥੇ ਤੱਕ, ਉੱਥੇ ਉਹਦਾ ਮੋਟਰਸਾਈਕਲ ਬਰਾਮਦ ਕੀਤਾ ਉਹਨਾਂ ਨੇ ਤੇ ਮੁੰਡਾ ਨਹੀਂ ਮਿਲਿਆ ਮੌਕੇ ਤੇ। ਤੇ ਉੱਥੇ ਜਿਹੜੇ ਮੁੰਡੇ ਤੋਂ ਪਤਾ ਚੱਲਿਆ ਕਿ ਉਹ ਕਹਿੰਦਾ ਮੈਂ ਇਹਨੂੰ ਛੱਡਿਆ, ਮੈਨੂੰ ਏਦਾਂ ਕੁਛ ਨਹੀਂ ਪਤਾ ਸੀਗਾ ਕਿ ਏਦਾਂ ਏਦਾਂ ਤੁਹਾਡੇ ਘਰ ਕਰਕੇ ਆਇਆ ਗਾ, ਬਸ ਇੰਨਾ ਕੀ ਪਤਾ ਚੱਲਿਆ। ਆ ਸਵੇਰੇ ਕਾਲ ਆਈ ਸੀਗੀ ਜੀ, ਸੰਜੇ ਸਾਨੀ ਸਾਹਿਬ ਦੀ ਕਾਲ ਆਈ ਸੀ, ਉਹਨੇ ਕਿਹਾ ਸੀ ਵੀ ਮੇਰੇ ਕੋਈ ਘਰ 'ਤੇ ਕੋਈ ਹਮਲਾ ਕਰ ਰਿਹਾ ਹੈਗਾ, ਪਾਣੀ ਦੀਆਂ ਸ਼ਰਾਬ ਵਾਲੀਆਂ ਖਾਲੀ ਬੋਤਲਾਂ ਮਾਰ ਰਿਹਾ ਹੈਗਾ। ਮੌਕੇ 'ਤੇ ਮੈਂ SHO ਸਾਹਿਬ ਨੂੰ ਭੇਜਿਆ, SHO ਸਾਹਿਬ ਮੌਕੇ 'ਤੇ ਪਹੁੰਚੇ ਸੀਗੇ ਅਤੇ ਉੱਥੇ ਜਾ ਕੇ ਸਾਰਾ ਵੈਰੀਫਾਈ ਕੀਤਾ ਹੈਗਾ। ਵੈਰੀਫਾਈ ਕਰਨ 'ਤੇ ਜਿਹੜਾ ਕਿ ਇਹ ਪ੍ਰਧਾਨ ਸਾਹਿਬ ਨੇ ਜੀ, ਉਹਦਾ ਮੈਰਿਜ ਜਿਹੜਾ ਰਿੱਕੀ ਨਾਂ ਦਾ ਵਿਅਕਤੀ ਹੈਗਾ, ਉਹ ਸ਼ਿਮਲਾ ਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ। ਉਹ ਜਿਹੜਾ ਰਿਹਾਇਸ਼ ਉਹਦੀ ਹੁਣ ਉਹਨੇ ਨੰਗਲ ਦੇ ਵਿੱਚ ਕੀਤੀ ਹੋਈ ਹੈਗੀ ਆ, ਅਤੇ ਨੰਗਲੇ ਇੱਥੇ ਰਾਮਨਗਰ ਪਿੰਡ ਹੈਗਾ, ਉੱਥੇ ਵਿਆਹਿਆ ਹੋਇਆ ਹੈਗਾ। ਅਤੇ ਉਹ ਜਿਹੜਾ ਕਿ ਇਹਨੀ ਫੈਸਲਾ ਕਰਾਇਆ ਸੀ ਪ੍ਰਧਾਨ ਜੀ ਨੇ, ਜਿਹੜਾ ਇਹਨਾਂ ਦਾ ਆਪਸੀ ਡਿਸਪਿਊਟ ਸੀਗਾ, ਫੈਮਿਲੀ ਡਿਸਪਿਊਟ ਸੀ, ਉਹ ਫੈਸਲਾ ਕਰਾਇਆ ਸੀ, ਉਹਦੀ ਰੰਜਿਸ਼ ਦੇ ਵਿੱਚ ਆ ਕੇ ਇਹਨੇ ਬੋਤਲਾਂ ਮਾਰੀਆਂ ਹੈਗੀਆਂ। ਅਤੇ ਜਿਹੜਾ ਅਸੀਂ ਪਰਚਾ ਦਰਜ ਕਰਤਾ ਹੈਗਾ, 336-506 IPC ਦੇ ਤਹਿਤ ਪਰਚਾ ਦਰਜ ਕੀਤਾ ਹੈਗਾ, ਅਤੇ ਜਿਹੜਾ ਮੋਟਰਸਾਈਕਲ ਉਹਦਾ ਬਰਾਮਦ ਕਰ ਲਿਆ ਹੈਗਾ ਅਤੇ ਭਾਲ ਜਾਰੀ ਆ, ਅਤੇ ਜਲਦੀ ਅਰੈਸਟ ਕਰ ਲਾਂਗੇ। ਸੋਸ਼ਲ ਮੀਡੀਆ 'ਤੇ ਜਿਹੜੀਆਂ ਲਗਾਤਾਰ ਅਫਵਾਹਾਂ ਉੱਠ ਰਹੀਆਂ ਸਰ, ਉਹਨੂੰ ਲੈ ਕੇ ਕੀ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ? ਨਹੀਂ, ਇਹੋ ਜਿਹੀ ਕੋਈ ਨਹੀਂ, ਇਹਦਾ ਤਾਂ ਨਸ਼ੇ ਦੀ ਪੀਣ ਦਾ ਆਦੀ ਹੈਗਾ, ਤਾਂ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਹੈਗਾ ਉਹਨੇ ਮਤਲਬ ਰੰਜਿਸ਼ ਸੀਗੀ ਉਹਦੇ ਮਨ ਦੇ ਵਿੱਚ, ਕੋਈ ਉਸ ਰੰਜਿਸ਼ ਦੇ ਵਿੱਚ ਆ ਕੇ ਉਹਨੇ ਬੋਤਲਾਂ ਮਾਰੀਆਂ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਕੋਈ। ਸਰ, ਪਿਛਲੇ ਹਫ਼ਤੇ SSP ਸਾਹਿਬ ਨੇ ਇੱਥੇ ਕਿਹਾ ਸੀਗਾ ਕਿ ਅਸੀਂ 2 PCR ਦਵਾਂਗੇ, ਐਕਸਟਰਾ ਮੁਲਾਜ਼ਮ ਦਵਾਂਗੇ ਜੀ, ਕਿੰਨੇ ਮੁਲਾਜ਼ਮ ਨਵੇਂ ਆਏ ਨੇ, ਕਿੰਨੀਆਂ PCR ਨਵੀਆਂ ਆ ਗਈਆਂ ਸਰ? ਨਹੀਂ, ਸਾਨੂੰ ਜਿਹੜੇ SSP ਸਾਹਿਬ ਨੇ ਜਿਹੜੇ ਹੈਗੇ 4-5 ਮੁਲਾਜ਼ਮ ਸਾਨੂੰ ਦਿੱਤੇ ਹੈਗੇ ਐਕਸਟਰਾ, ਅਤੇ ਬਾਕੀ ਵੀ ਉਹਨੇ ਕਿਹਾ ਵੀ ਜਲਦੀ ਤੁਹਾਨੂੰ ਦੇ ਦਾਂਗੇ ਹੋਰ ਮੁਲਾਜ਼ਮ। ਤੇ ਰਾਤ ਦੀ ਜਿਹੜੀ ਗਸ਼ਤ ਆ ਉਹ ਕਿਵੇਂ? ਰਾਤ ਦੀ ਗਸ਼ਤ ਜਿਹੜੀ ਸਾਡੀ 2 PCR ਰਾਤ ਨੂੰ ਨਿਕਲਦੀਆਂ, 2 ਗੱਡੀਆਂ ਨਿਕਲਦੀਆਂ ਹੈਗੀਆਂ। ਤੇ ਪ੍ਰਧਾਨ ਜੀ ਵਾਲਾ ਜਿਹੜਾ ਮੋਟਰਸਾਈਕਲ ਸਾਰੇ ਕਿੱਥੋਂ ਮੁਕਤਾ ਜੀ? ਕਿਹੜੇ ਪਿੰਡ ਸੀ? ਆਪਣਾ ਭਾਂਕੜਾ ਰੋਡ, ਲਿੰਡਾ ਜੀ, ਲਿੰਡਾ। ਹਾਂਜੀ, ਲਿੰਡਾ, ਲਿੰਡਾ ਰੋਡ, ਲਿੰਡਾ ਰੋਡ ਤੋਂ ਉੱਥੇ ਸੁੱਟ ਕੇ ਭੱਜ ਗਿਆ ਜਿਹੜਾ ਹੈਗਾ। ਨਸ਼ਾ ਕਰਦਾ ਸੀਗਾ, ਉਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਉਹ ਲੜਾਈ ਝਗੜਾ ਰਹਿੰਦਾ ਸੀਗਾ। ਨਹੀਂ, ਉਹ ਅਸੀਂ ਸਖਤੀ ਕਰ ਰਹੇ ਹੈਗੇ ਆ, ਵੱਧ ਤੋਂ ਵੱਧ ਜਿੰਨੇ ਮਤਲਬ ਅਸੀਂ ਕੋਈ ਵਿਦਆਊਟ ਨੰਬਰ ਪਲੇਟ ਸਾਨੂੰ ਮੋਟਰਸਾਈਕਲ ਮਿਲਦਾ ਜਿਹੜਾ ਅਸੀਂ ਬੌਂਡ ਕਰਦੇ ਹੈਗੇ। ਇੱਕ ਸਰ, CCTV ਦਾ ਬੜਾ ਇਸ਼ੂ ਛਿੜਿਆ ਸੀਗਾ, ਕੌਂਸਲ ਦਾ ਜਿਹੜਾ ਕੰਟਰੋਲ ਰੂਮ ਹੈ ਨੰਗਲ ਥਾਣਾ ਵਿੱਚ ਬਣਾਇਆ ਗਿਆ, ਤੇ ਬੀਤੇ ਦਿਨ ਪਤਾ ਲੱਗਿਆ ਇੱਕ ਜਾਂਚ ਏਜੰਸੀ ਕੋਲ 4 ਜਾਂ 5 CCTV ਚੱਲਦੇ, 131 ਕੈਮਰੇ ਆ ਜਿਹਨਾਂ ਦਾ ਕੰਟਰੋਲ ਨੰਗਲ ਥਾਣੇ ਵਿੱਚ। ਨਹੀਂ, ਉਹ ਕੀਤਾ ਹੈਗਾ, ਪ੍ਰਧਾਨ ਜੀ ਨਾਲ ਵੀ ਗੱਲ ਹੋਈ ਹੈਗੀ ਆ, ਜਿਹੜੇ ਹੁਣ 65 ਦੇ ਕਰੀਬ ਜਿਹੜੇ ਕੈਮਰੇ ਚੱਲ ਪਏ ਹੈਗੇ ਆ, ਪਹਿਲੇ ਜਿਹੜੇ 12 ਕੈਮਰੇ ਚੱਲਦੇ ਸੀ, ਹੁਣ 65 ਕੈਮਰੇ ਚੱਲ ਪਏ ਹੈਗੇ ਆ, ਇੱਕ ਦੋ ਦਿਨ ਦੇ ਵਿੱਚ ਸਾਰੇ ਕੈਮਰੇ ਚੱਲ ਪੈਣੇ, 131 ਕੈਮਰੇ ਹੈਗੇ ਆ। ਸਰ, ਜਿੱਥੇ ਕੈਮਰੇ ਹੈ ਹੀ ਨਹੀਂ, ਜਿੱਥੇ ਮੰਨ ਲਓ ਨੰਗਲ ਡੈਮ ਹੈਗਾ ਸਾਡਾ, ਉੱਥੇ ਕੋਈ ਕੈਮਰਾ ਨਹੀਂ ਹੈਗਾ ਨੰਗਲ ਡੈਮ ਦੇ ਉੱਤੇ,
ਉੱਥੇ ਵੀ ਘੱਟੋ ਘੱਟ 200 ਮੀਟਰ ਕਾਪਰ ਦੀ ਜਿਹੜੀ ਤਾਰ ਸੀਗੀ ਰਾਤ ਉਹ ਰਾਤ ਬੰਦੇ ਲੈ ਗਏ ਨਹੀਂ ਉਹ ਚੈੱਕ ਕਰ ਲੈਂਦੇ ਹੈਗੇ ਜੇ ਉੱਥੇ ਵੀ ਲੋੜ ਹੋਈ ਤਾਂ ਉੱਥੇ ਵੀ ਅਸੀਂ ਕੈਮਰਾ ਪ੍ਰੋਵਾਈਡ ਕਰਾਂਗੇ ਹੋਰ ਵੀ ਕਿੱਦਾਂ ਦਾ ਲੈਂਡਮਾਰਕ ਤੁਸੀਂ ਕੀਤਾ ਹੈ ਫਿਲਹਾਲ ਕੋਈ ਨਵੀਂ ਸਟੱਡੀ ਨਹੀਂ ਉਹ ਕਰਦੇ ਪਏ SHO ਸਾਹਿਬ ਨਵੇਂ ਆਏ ਹੈਗੇ ਇਹ ਇਹਨਾਂ ਨਾਲ ਕਰਕੇ ਮਸ਼ਵਰਾ ਤੇ ਜਿਵੇਂ ਹੋਇਆ ਉੱਥੇ ਵੀ ਕੈਮਰੇ ਲਗਾਉਣੇ ਸਰ ਵਿਕਾਸ ਪ੍ਰਭਾਕਰ ਜੀ ਦੇ ਮਰਡਰ ਤੋਂ ਬਿਲਕੁਲ ਐ ਪਹਿਲਾਂ ਲਗਾਤਾਰ 5-6 ਦਿਨ ਜਿਹੜੀਆਂ ਉਹ ਖੂਹਾਂ ਹੁੰਦੀਆਂ ਰਹੀਆਂ ਜੀ ਤੇ ਉਹਦੇ 'ਚ ਵੀ ਕੋਈ ਪੁਲਿਸ ਨੇ ਤੱਕ ਕਾਮਯਾਬੀ ਹਾਸਲ ਕੀਤੀ ਹੈ ਜਾਂ ਨਹੀਂ ਅਸੀਂ ਜਿਹੜੇ ਹੈਗੇ ਨਸ਼ੇ ਕਰਦੇ ਜਾਂ ਕੋਈ ਲੱਗਦਾ ਸਾਨੂੰ ਜਿੱਥੇ ਵੀ ਕੋਈ ਹੈਗਾ ਇਹੋ ਜਿਹੀ ਜਗ੍ਹਾ ਤੇ ਬਹਿੰਦੇ ਹੈਗੇ ਮੰਡੀਰ ਬਹਿੰਦੀ ਹੈਗੀ ਉਹਨੂੰ ਮਤਲਬ ਕਰਦੇ ਹੈਗੇ ਆ ਵੀ ਉਹਨੂੰ ਉਸ ਜਗ੍ਹਾ ਤੇ ਰੇਡ ਕਰਵਾਉਂਦੇ ਆ ਤੇ ਬਹੁਤ ਹੁਣ 4-5 ਦਿਨ ਤੋਂ ਕੋਈ ਵੀ ਇਹੋ ਜਿਹੀ ਕੋਈ ਵਾਰਦਾਤ ਨਹੀਂ ਹੋਈ ਹੈਗੀ ਨਹੀਂ ਬਿਲਕੁਲ ਕਰ ਰਹੇ ਜੀ ਬਿਲਕੁਲ ਜਿਹੜੇ ਸਮਾਜ ਵਿਰੋਧੀ ਅਨਸਰ ਹੈ ਜੀ ਕੀ ਚੇਤਾਵਨੀ ਜਾਂ ਦਿਓਗੇ ਉਹਨਾਂ ਨੂੰ ਜਿਹੜੇ ਮਾਰੀਆਂ ਘਟਾਉਣ ਨੂੰ ਅੰਜਾਮ ਦਿੰਦੇ ਜਾਂ ਕੁਛ ਲੁੱਟਾਂ ਖੋਹਾਂ ਚੋਰੀਆਂ ਕਰਦੇ ਨੇ ਨਹੀਂ ਇਹੀ ਸਖਤੀ ਦੇ ਨਾਲ ਹੀ ਆ ਉਹਨਾਂ ਨੂੰ ਵੀ ਵਾਰਨਿੰਗ ਆ ਵੀ ਇਹ ਚੀਜ਼ਾਂ ਤੋਂ ਜੇ ਨੰਬਰ ਪਲੇਟਾਂ ਨਹੀਂ ਹੈਗੀਆਂ ਲਾ ਕੇ ਬਿਨਾਂ ਨੰਬਰ ਪਲੇਟਾਂ ਤੋਂ ਤੁਰੇ ਫਿਰਦੇ ਆ ਵੀ ਆਪਣੇ ਨੰਬਰ ਪਲੇਟਾਂ ਲਗਾਓ ਨਹੀਂ ਤਾਂ ਜਿਹੜੇ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਉਂਦੇ ਹੈਗੇ ਆ ਜੇ ਸਾਨੂੰ ਕਿਤੇ ਉਹ ਹੈ ਤਾਂ ਅਸੀਂ ਸਖਤੀ ਨਾਲ ਉਹਨਾਂ ਨਾਲ ਨਿਬੜਿਆ ਜਾਊਗਾ।